ਮੇਰੇ ਲਈ ਸ਼ਾਹ ਸਾਹਿਬ ਦੇ ਜ਼ਮਾਨੇ 'ਚ ਇੱਕ ਸਰਫਰਾਜ਼ ਖਾਨ ਰਹਿੰਦਾ ਸੀ ਉੱਥੇ ਗੋਲਡੇ ਸ਼ਰੀਫ, ਉਹਦਾ ਬੁਗਤ ਸੀ ਪੀਰ ਮੇਰੇ ਲਈ ਸ਼ਾਹ ਸਾਹਿਬ ਨਾਲ, ਬੜਾ ਚੌਧਰੀ ਸੀ, ਮਲਕ ਸੀ, ਡੇਰੇਦਾਰ ਸੀ, ਅਤੇ ਉਹਦੇ ਜਿਹੜਾ ਮੁਲਾਜ਼ਮ ਸੀ ਨਾ ਉਹ ਇੱਕ ਪੀਰ ਮੇਰੇ ਲਈ ਸ਼ਾਹ ਸਾਹਿਬ ਦਾ ਮੁਰੀਦ ਸੀ। ਉਹ ਪੀਰ ਸਾਹਿਬ ਕੋਲ ਇੱਕ ਦਿਨ ਬੈਠਾ ਰਿਹਾ ਅਤੇ ਦੇਰ ਹੋ ਗਈ, ਜਦੋਂ ਜਾਣ ਲੱਗਾ ਤਾਂ ਉਹਨੇ ਕਿਹਾ ਹਜ਼ੂਰ ਉਹ ਸਰਫਰਾਜ਼ ਖਾਨ ਤਾਂ ਵੈਸੇ ਵੀ ਤੁਹਾਡਾ ਦੁਸ਼ਮਣ ਹੈ, ਅਤੇ ਮੈਂ ਜਦੋਂ ਕਿਹਾ ਨਾ ਮੇਰੇ ਲਈ ਸ਼ਾਹ ਕੋਲ ਮੈਂ ਆਇਆ ਅਤੇ ਉਹਨੇ ਤਾਂ ਮੈਨੂੰ ਕੁੱਟਣਾ। ਅਤੇ ਪੀਰ ਸਾਹਿਬ ਨੇ ਫਰਮਾਇਆ ਅੱਛਾ ਮੈਂ ਤੈਨੂੰ ਇੱਕ ਰੁੱਕਾ ਲਿਖ ਦਿੰਦਾ, ਜਾ ਕੇ ਸਰਫਰਾਜ਼ ਖਾਨ ਨੂੰ ਕਵੀ ਰੁੱਕਾ ਮੇਰਾ ਪੜ੍ਹਾ ਦੇਵੇਂ। ਉਹ ਜਦੋਂ ਗਿਆ ਨਾ ਸਰਫਰਾਜ਼ ਖਾਨ ਕੋਲ ਤਾਂ ਉਹਨੇ ਵੇਖਦੇ ਹੀ ਉਹਨੇ ਕਿਹਾ ਕਿੱਥੇ ਰਿਹਾ? ਉਹਨੇ ਕਿਹਾ ਪੀਰ ਮੇਰੇ ਲਈ ਸ਼ਾਹ ਕੋਲ ਬੈਠਾ ਰਿਹਾ। ਉਹਨੇ ਕਿਹਾ ਫਲਾਣੇ ਟਿਮਕਾਣੇ ਤਨਖਾਹ ਮੇਰੀ ਲੈਂਦਾ ਅਤੇ ਮੇਰੇ ਲਈ ਸ਼ਾਹ ਕੋਲ ਪੈਂਦਾ? ਉਹਨੇ ਕਿਹਾ ਜਨਾਬ ਇਤਨੇ ਗੁੱਸੇ ਨਾ ਹੋ, ਅੱਜ ਪੀਰ ਮੇਰੇ ਲਈ ਸ਼ਾਹ ਸਾਹਿਬ ਤੁਹਾਨੂੰ ਖਤ ਲਿਖਿਆ। ਉਹਨੇ ਜਦੋਂ ਅੱਜ ਖਤ ਪੜਿਆ ਨਾ ਤਾਂ ਉੱਥੇ ਡੱਠਾ ਅਤੇ ਫੌਤ ਹੋ ਗਿਆ। ਉਹ ਜਦੋਂ ਫੌਤ ਹੋਇਆ ਤੇ ਉਹ ਲੋਕਾਂ ਕਿਹਾ ਬਈ ਐ ਤੂੰ ਜ਼ਹਿਰ ਦਿੱਤੀ ਇਹਨੂੰ, ਕੀ ਕੀਤਾ? ਉਹਨੇ ਕਿਹਾ ਮੈਂ ਤੇ ਕੁਝ ਨਹੀਂ ਦਿੱਤਾ, ਮਸਕੀਨ ਆਦਮੀ ਆ, ਇਹ ਪੀਰ ਮੇਰੇ ਲਈ ਸ਼ਾਹ ਸਾਹਿਬ ਨੇ ਰੁੱਕਾ ਲਿਖਿਆ।